Hello everyone. Now we are going to discuss the writing task 2 for day 3. It's an agree or disagree essay. That to what extent do you agree or disagree? Topic states that many schools are arranging unpaid work for teenagers to get some work experience in institutions or companies. ਕਿ ਕਈ ਸਕੂਲਸ ਆਪਣੇ ਜਿਹੜੇ ਟੀਨੇਜਰਸ ਨੇ ਜਾਂ ਜਿਹੜੇ ਉੱਥੇ ਸਟੂਡੈਂਟ ਪੜ੍ਹਦੇ ਨੇ ਉਹਨਾਂ ਦੇ ਲਈ ਉਹ ਅਨਪੇਡ ਵਰਕ ਅਰੇਂਜ ਕਰ ਰਹੇ ਨੇ ਮਤਲਬ ਕਿਸੇ ਵੀ ਕੰਪਨੀ ਦੇ ਵਿੱਚ ਜਾਂ ਕਿਸੇ ਵੀ ਇੰਸਟੀਟਿਊਸ਼ਨ ਦੇ ਵਿੱਚ ਜਿੱਥੇ ਕਿ ਲੋਕ ਜੌਬ ਕਰਦੇ ਨੇ EMPLOYEES ਹੁੰਦੇ ਨੇ ਜਾਂ ਜਿਨ੍ਹਾਂ ਨੂੰ ਸੈਲਰੀਜ਼ ਮਿਲਦੀਆਂ ਨੇ ਉਸ ਜਗ੍ਹਾ ਦੇ ਉੱਤੇ ਉਹ ਆਪਣੇ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਸਕੂਲ 'ਚ ਪੜ੍ਹਦੇ ਨੇ ਸਕੂਲਸ ਦੀ ਜਗ੍ਹਾ 'ਤੇ ਲਾਈਕ ਯੂ ਕੈਨ ਈਵਨ ਕੰਸੀਡਰ ਦੀ ਕਾਲਜਿਸ ਕਿ ਜੋ ਵੀ ਐਜੂਕੇਸ਼ਨਲ ਇੰਸਟੀਟਿਊਟਸ ਦੇ ਵਿੱਚ ਪੜ੍ਹਦੇ ਨੇ ਬੱਚੇ ਉਹਨਾਂ ਨੂੰ ਭੇਜਿਆ ਜਾਂਦਾ ਗਾ ਕੰਪਨੀਜ਼ ਵਿੱਚ ਜਾਂ ਇੰਸਟੀਟਿਊਸ਼ਨ ਵਿੱਚ ਉੱਥੇ ਜਾ ਕੇ ਸਟੂਡੈਂਟ ਬਿਨਾਂ ਕੋਈ ਸੈਲਰੀ ਲਏ ਬਿਨਾਂ ਕੋਈ ਪੇ ਲਏ ਵਰਕ ਕਰਦੇ ਨੇ ਅਤੇ ਆਪਣਾ ਐਕਸਪੀਰੀਅੰਸ ਗੇਨ ਕਰਦੇ ਜਾਂ ਕੋਈ ਵੀ ਚੀਜ਼ ਉੱਥੇ ਨੌਲੇਜ ਮਿਲਦੀ ਹੈ ਜੋ ਵੀ ਉਹ ਚੀਜ਼ਾਂ ਵੱਖਰੀਆਂ ਨੇ ਬਟ ਜੋ ਮੇਨ ਪੁਆਇੰਟ ਟੌਪਿਕ ਨੇ ਲਿਖਿਆ ਹੋਇਆ ਉਹ ਇਹ ਹੈ ਕਿ ਸਕੂਲਸ ਅਰੇਂਜ ਕਰ ਰਹੇ ਨੇ ਆਪਦੇ ਸਟੂਡੈਂਟ ਦੇ ਲਈ ਕਿ ਕਿਸੇ ਵੀ ਕੰਪਨੀ ਜਾਂ ਫਿਰ ਇੰਸਟੀਟਿਊਸ਼ਨ ਵਿੱਚ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਸਕੇ ਦੈਨ ਉਸ ਤੋਂ ਅੱਗੇ ਲਿਖਿਆ ਹੋਇਆ ਬਿਕਾਜ਼ ਇਟ ਇਜ਼ ਬੈਨੀਫੀਸ਼ੀਅਲ ਫॉर ਸਟੂਡੈਂਟਸ ਐਜ਼ ਵੈਲ ਐਜ਼ ਇੰਸਟੀਟਿਊਸ਼ਨਸ ਅਤੇ ਉਹ ਕਰਦੇ ਕਿਉਂ ਨੇ ਇਹ ਜਿਹੜਾ ਅਨਪੇਡ ਵਰਕ ਅਰੇਂਜ ਕਰਕੇ ਦੇਣਾ ਉਹਦੇ ਪਿੱਛੇ ਰੀਜ਼ਨ ਕੀ ਆ ਕਿਉਂਕਿ ਉਹ ਅਨਪੇਡ ਵਰਕ ਨਾਲੇ ਤਾਂ ਬੱਚਿਆਂ ਦੇ ਲਈ ਬੈਨੀਫੀਸ਼ੀਅਲ ਹੁੰਦਾ ਨਾਲੇ ਇੰਸਟੀਟਿਊਸ਼ਨਸ ਦੇ ਲਈ ਵਧੀਆ ਹੁੰਦਾ ਜਾਂ ਫਿਰ ਜਿਹੜੀਆਂ ਕੰਪਨੀਜ਼ ਨੇ ਉਹਨਾਂ ਦੇ ਲਈ ਵਧੀਆ ਹੁੰਦਾ ਦੇਅਰਫੋਰ ਇਹ ਟੌਪਿਕ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਟਸ ਕੁਆਇਟ ਐਵੀਡੈਂਟ ਕਿ ਇਹਨਾਂ ਨੇ ਟੌਪਿਕ ਦੇ ਵਿੱਚ ਹੀ ਦੋ ਆਪਸ਼ਨਸ ਆਪਾਂ ਨੂੰ ਦਿੱਤੀਆਂ ਨੇ ਕਿ ਹਾਂ ਜੇ ਉਹ ਅਨਪੇਡ ਵਰਕ ਕਰਨਗੇ ਤਾਂ ਸਟੂਡੈਂਟ ਲਈ ਬੈਨੀਫਿਟ ਅਤੇ ਇੰਸਟੀਟਿਊਸ਼ਨ ਲਈ ਬੈਨੀਫਿਟ ਤਾਂ ਜਿਹੜਾ ਪੁਆਇੰਟ ਆ ਕਿ ਟੂ ਵਾਟ ਐਕਸਟੈਂਟ ਡੂ ਯੂ ਐਗਰੀ ਔਰ ਡਿਸਐਗਰੀ ਵਿਦ ਦਿਸ ਸਟੇਟਮੈਂਟ ਇਹਦੇ ਵਿੱਚ ਆਈ ਵੁੱਡ ਸੁਜੈਸਟ ਕਿ ਕੰਪਲੀਟਲੀ ਐਗਰੀ ਕਰਨਾ ਹੀ ਵਧੀਆ ਰਹੂਗਾ ਰੀਜ਼ਨ ਬੀਇੰਗ ਕਿਉਂਕਿ ਆਪਾਂ ਇੱਕ ਪੈਰਾਗ੍ਰਾਫ 'ਚ ਐਕਸਪਲੇਨ ਕਰ ਸਕਦੇ ਹਾਂ ਕਿ ਅਨਪੇਡ ਵਰਕ ਦਾ ਬੱਚਿਆਂ ਦੇ ਲਈ ਕੀ ਫਾਇਦਾ ਹੈਗਾ ਅਤੇ ਦੂਸਰੇ ਵਿੱਚ ਬੈਨੀਫਿਟ ਇੰਸਟੀਟਿਊਸ਼ਨਸ ਦੇ ਲਈ ਆਪਾਂ ਐਕਸਪਲੇਨ ਕਰ ਸਕਦੇ ਹਾਂ ਫॉर ਸਟਾਰਟਿੰਗ ਦੀ ਐਸੇ ਯੂ ਨੀਡ ਟੂ ਰਾਈਟ ਦੀ ਇੰਟਰੋਡਕਸ਼ਨ ਫਸਟ ਇੰਟਰੋਡਕਸ਼ਨ ਨੂੰ 3 ਪਾਰਟਸ ਦੇ ਵਿੱਚ ਡਿਵਾਈਡ ਕੀਤਾ ਫਸਟ ਵਨ ਇਜ਼ ਜਨਰਲ ਸਟੇਟਮੈਂਟ ਕੋਈ ਕੰਪਲਸਰੀ ਨਹੀਂ ਆ ਤੁਸੀਂ ਲਿਖਣਾ ਚਾਹੁੰਦੇ ਹੋ ਤੁਸੀਂ ਲਿਖ ਸਕਦੇ ਹੋ ਇਫ ਯੂ ਡੋਂਟ ਵਾਂਟ ਟੂ ਰਾਈਟ ਇਟ ਦੈਟਸ ਕੰਪਲੀਟਲੀ ਫਾਈਨ ਤੁਸੀਂ ਸਿੰਪਲੀ ਪੈਰਾਫਰੇਜ਼ਿੰਗ ਅਤੇ ਓਪੀਨੀਅਨ ਲਿਖ ਕੇ ਆਪਣਾ ਫਿਨਿਸ਼ ਕਰ ਸਕਦੇ ਹੋ ਇੰਟਰੋਡਕਸ਼ਨ ਨੂੰ ਬਟ ਜੇ ਤੁਸੀਂ ਜਨਰਲ ਸਟੇਟਮੈਂਟ ਲਿਖਣਾ ਚਾਹੁੰਦੇ ਹੋ ਲਾਈਕ ਤੁਹਾਡਾ ਮਨ ਹੈ ਕਿ ਮੈਂ ਪਹਿਲਾਂ ਹੀ ਇੰਟਰੋਡਕਸ਼ਨ ਹੀ ਵੀ ਸਟਰੋਂਗ ਬਣਾਉਣੀ ਹੈ ਜਾਂ ਫਿਰ ਉਹਦੇ ਵਿੱਚ ਮੈਂ ਐਕਸਟਰਾ ਵਰਡਸ ਲਿਖਣੇ ਨੇ ਯੂ ਕੈਨ ਗੋ ਫॉर ਦੀ ਜਨਰਲ ਸਟੇਟਮੈਂਟ ਰਿਲੇਟਡ ਟੂ ਦੀ ਅਨਪੇਡ ਵਰਕ ਕਿਉਂਕਿ ਜਿਹੜਾ ਟੌਪਿਕ ਹੈ ਉਹਦੇ ਵਿੱਚ ਇਹੀ ਲਿਖਿਆ ਹੋਇਆ ਕਿ ਅਨਪੇਡ ਵਰਕ ਅਰੇਂਜ ਕਰ ਰਹੇ ਨੇ ਫਿਰ ਉਹ ਤੋਂ ਬਾਅਦ ਲਿਖਿਆ ਹੋਇਆ ਕਿ ਅਨਪੇਡ ਵਰਕ ਦਾ ਫਾਇਦਾ ਹੁੰਦਾ ਗਾ ਬੱਚਿਆਂ ਨੂੰ ਜਾਂ ਇੰਸਟੀਟਿਊਸ਼ਨਸ ਨੂੰ ਅਨਪੇਡ ਵਰਕ ਇਜ਼ ਅ ਕਾਮਨ ਵਰਡ ਇਨ ਦੀ ਟੌਪਿਕ ਤਾਂ ਤੁਸੀਂ ਉਹਦੇ ਰਿਲੇਟਡ ਕੋਈ ਵੀ ਸਟੇਟਮੈਂਟ ਲਿਖ ਸਕਦੇ ਹੋ ਫੋਰ ਐਗਜ਼ਾਮਪਲ ਕਿ ਜਿਹੜਾ ਇਹ ਆਈਡੀਆ ਹੈਗਾ ਅਨਪੇਡ ਵਰਕ ਦਾ ਉਹ ਸਕੂਲਸ ਦੇ ਡਾਇਰੈਕਟਰਸ ਦੇ ਮਾਈਂਡ ਵਿੱਚ ਕਿਵੇਂ ਆਇਆ ਲਾਈਕ ਦੈਟਸ ਅ ਪੁਆਇੰਟ ਜਿਹੜਾ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ ਇਹਦੇ ਆਨਸਰ ਦੇ ਤੌਰ 'ਤੇ ਆਪਾਂ ਲਿਖ ਸਕਦੇ ਹਾਂ ਕਿ ਮੇਬੀ ਕਿਉਂਕਿ ਲੋਕ ਅੱਜ ਕੱਲ੍ਹ ਕਮਿਊਨਿਟੀ ਵਾਸਤੇ ਵਲੰਟੀਅਰਲੀ ਕੰਮ ਕਰਦੇ ਨੇ ਤੁਸੀਂ ਦੇਖਿਆ ਹੀ ਹੋਊਗਾ ਕਿ ਜੇ ਇੰਡੀਆ ਦੇ ਵਿੱਚ ਬਹੁਤ ਘੱਟ ਆ ਬਟ ਸਟਿਲ ਇਨ ਦੀ ਫੋਰਨ ਕੰਟਰੀਜ਼ ਜਿਹੜੇ ਲੋਕ ਨੇ ਜਦੋਂ ਕੰਮ ਤੋਂ ਫ੍ਰੀ ਹੁੰਦੇ ਨੇ ਤਾਂ ਉਹ ਕਮਿਊਨਿਟੀ ਹਾਲਸ ਦੇ ਵਿੱਚ ਜਾਂ ਫਿਰ ਉਹ ਓਲਡ ਏਜ ਹੋਮ ਦੇ ਵਿੱਚ ਜਾ ਕੇ ਸੇਵਾ ਕਰਦੇ ਆ ਬਿਨਾਂ ਕਿਸੇ ਚਾਰਜਸ ਲਏ ਅਤੇ ਉੱਥੇ ਉਹਨਾਂ ਨੂੰ ਕੰਮ ਕਰਕੇ ਨਵੀਆਂ ਐਕਟੀਵਿਟੀਜ਼ ਸਿੱਖਣ ਨੂੰ ਮਿਲਦੀਆਂ ਨੇ ਪਲੱਸ ਐਕਸਪੀਰੀਅੰਸ ਵੀ ਗੇਨ ਹੁੰਦਾ ਵਾ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਨਾਲ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਐਕਸਪੀਰੀਅੰਸ ਗੇਨ ਹੁੰਦਾ ਆਲਦੋ ਕਮਿਊਨਿਟੀ ਬਾਰੇ ਆਪਾਂ ਨੇ ਟੌਪਿਕ ਦੇ ਵਿੱਚ ਕੁਛ ਵੀ ਨਹੀਂ ਲਿਖਣਾ ਸਟਿਲ ਜੇ ਤੁਸੀਂ ਇਹਦੀ ਪੁਆਇੰਟ ਨੂੰ ਸਟਾਰਟ ਕਰਨਾ ਚਾਹੁੰਦੇ ਹੋ then you can use the idea of the unpaid work for community ਜਿਵੇਂ ਇੱਥੇ ਲਿਖਿਆ ਹੋਇਆ ਹੈਗਾ the trend of volunteering is becoming popular throughout the world as people gain experience along with helping the community ਕਹਿੰਦੇ ਵੀ ਜਿਹੜਾ ਵਲੰਟੀਅਰਿੰਗ ਦਾ ਟਰੈਂਡ ਆ ਉਹ ਪੂਰੀ ਦੁਨੀਆ ਦੇ ਵਿੱਚ ਪੋਪੂਲਰ ਹੋ ਰਿਹਾ ਕਿਉਂਕਿ ਲੋਕ ਐਕਸਪੀਰੀਅੰਸ ਗੇਨ ਕਰਦੇ ਨੇ ਕਮਿਊਨਿਟੀ ਦੀ ਹੈਲਪ ਕਰਕੇ ਇਸ ਤੋਂ ਅੱਗੇ ਆਪਾਂ ਨੇ ਇਸ ਸੈਂਟੈਂਸ ਨੂੰ ਟੌਪਿਕ ਦੇ ਨਾਲ ਲਿੰਕ ਕਰਨਾ ਗਾ ਉਹਦੇ ਲਈ ਕੀ ਲਿਖਿਆ ਹੋਇਆ Even the concept of unpaid work done for community is being utilized by the educational institutes for helping the students to get knowledge about workplace during their school time. ਕਿ ਜਿਹੜਾ ਵਲੰਟੀਅਰਿੰਗ ਦਾ ਕੰਸੈਪਟ ਜੋ ਕਿ ਲੋਕ ਕਮਿਊਨਿਟੀ ਵਾਸਤੇ ਹੈਲਪ ਕਰਦੇ ਸੀ ਉਸ ਕੰਸੈਪਟ ਨੂੰ ਉਸ ਆਈਡੀਆ ਨੂੰ ਜਿਹੜੇ ਸਕੂਲ ਨੇ ਉਹ ਵੀ ਯੂਜ਼ ਕਰ ਰਹੇ ਨੇ ਯੂਜ਼ ਕਿਵੇਂ ਕਰ ਰਹੇ ਨੇ ਕਿ ਉਹ ਆਪਦੇ ਬੱਚਿਆਂ ਨੂੰ ਭੇਜਦੇ ਨੇ ਕਿਤੇ ਕੰਮ ਕਰਨ ਦੇ ਲਈ ਤਾਂ ਕਿ ਉਹ ਸਕੂਲ ਟਾਈਮ ਦੇ ਦੌਰਾਨ ਹੀ ਵਰਕ ਪਲੇਸ ਦੇ ਬਾਰੇ ਨੌਲੇਜ ਗੇਨ ਕਰ ਸਕਣ ਉਹਦੇ ਲਈ ਪ੍ਰੋਪਰਲੀ ਸੈਂਟੈਂਸ ਬਣਾਏ ਹੋਏ ਨੇ ਦੋਨੇ ਪਹਿਲਾਂ ਆਪਾਂ ਨੇ ਇੱਕ ਜਨਰਲ ਸਟੇਟਮੈਂਟ ਲਿਖੀ ਕਿ ਜਿਹੜੀ ਵਲੰਟੀਅਰਿੰਗ ਆ ਉਹ ਪੂਰੀ ਦੁਨੀਆ ਵਿੱਚ ਵੱਧ ਰਹੀ ਆ
क्योंकि लोग कम्यूनिटी विच हैल्प करन जांदे ने। तां करके ਇਹ ਜਿਹੜਾ ਕਨਸੈਪਟ ਆ ਕਮਿਊਨਿਟੀ ਤੋਂ ਪਿਕ ਕਰਕੇ ਉਹਨਾਂ ਨੇ ਸਕੂਲ ਦੇ ਬੱਚਿਆਂ ਲਈ ਵੀ ਯੂਜ਼ ਕੀਤਾ ਕਿ ਤੁਸੀਂ ਵਰਕ ਪਲੇਸ 'ਤੇ ਜਾ ਕੇ ਵੀ ਫ੍ਰੀ ਕੰਮ ਕਰੋ ਜਿਹਦੇ ਨਾਲ ਤੁਹਾਨੂੰ ਨੌਲੇਜ ਗੇਨ ਹੋ ਸਕਦੀ ਹੈ। ਆਫਟਰ ਦਿਸ ਜਿਹੜੀ ਆਪਣਾ ਪੁਆਇੰਟ ਸੀ ਪੈਰਾਫਰੇਜ਼ਿੰਗ, ਮੈਨੀ ਸਕੂਲਸ ਤੋਂ ਲੈ ਕੇ ਇੰਸਟੀਟਿਊਸ਼ਨਸ ਤੱਕ ਜੋ ਵਰਡ ਸੀ ਉਹਦੇ ਲਈ ਆਪਾਂ ਸੈਂਟੈਂਸ ਬਣਾ ਸਕਦੇ ਹਾਂ ਜਿਹੜਾ ਕਿ ਪੈਰਾਫਰੇਜ਼ਿੰਗ ਤੋਂ ਥੱਲੇ 2 ਪੈਰਾਗ੍ਰਾਫ ਨੇ, ਮਤਲਬ 2 ਸੈਂਟੈਂਸ ਨੇ। ਸੈਕਿੰਡ ਸੈਂਟੈਂਸ ਰੀਡ ਕਰ ਲਓ ਕਿ ਉਹ therefore ਤਾਂ ਕਰਕੇ schools are encouraging the pupils to work in certain companies and even arranging such opportunities for them as this provides dual benefits। ਹੁਣ ਆਲਰੇਡੀ ਜਿਹੜਾ ਟੌਪਿਕ ਦੇ ਵਿੱਚ ਅੱਧੀਆਂ ਚੀਜ਼ਾਂ ਸੀਗੀਆਂ ਕਿ ਇੰਸਟੀਟਿਊਸ਼ਨਸ, ਕੰਪਨੀਜ਼, ਟੀਨਏਜਰਸ ਐਂਡ ਆਲ ਆਪਾਂ ਆਲਰੇਡੀ ਯੂਜ਼ ਕਰ ਚੁੱਕੇ ਸੀਗੇ ਉੱਪਰਲੇ ਦੋਨੇ ਸੈਂਟੈਂਸਸ ਵਿੱਚ। ਤਾਂ ਇੱਕ ਸਿੰਪਲ ਵੇ 'ਚ ਆਪਾਂ ਨੇ ਆਨਸਰ ਲਿਖਤਾ ਕਿ ਤਾਂ ਕਰਕੇ ਸਕੂਲਸ ਆਪਦੇ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ ਅਤੇ ਉਹਨਾਂ ਵਾਸਤੇ ਇੱਦਾਂ ਦੀਆਂ ਓਪਰਚੁਨਿਟੀਜ਼ ਅਰੇਂਜ ਵੀ ਕਰ ਰਹੇ ਨੇ। ਕਿਹੜੀਆਂ ਓਪਰਚੁਨਿਟੀ ਜਿਹੜੀ ਆਪਾਂ ਉੱਪਰ ਲਿਖੀ ਹੋਈ ਆ ਕਿ ਉਹ ਵਰਕ ਪਲੇਸ ਦੇ ਉੱਤੇ ਜਾ ਕੇ ਕੰਮ ਕਰ ਸਕਦੇ ਨੇ ਫ੍ਰੀ ਆਫ ਕਾਸਟ। ਅਤੇ ਸਕੂਲਸ ਇਹ ਇਨਕਰੇਜ ਕਿਉਂ ਕਰ ਰਹੇ ਨੇ? ਕਿਉਂਕਿ ਇਹਦੇ ਡੂਅਲ ਬੈਨੀਫਿਟਸ ਹੁੰਦੇ ਨੇ। ਟੌਪਿਕ ਵਿੱਚ ਲਿਖਿਆ ਹੋਇਆ ਸੀਗਾ ਬੈਨੀਫੀਸ਼ੀਅਲ ਸਟੂਡੈਂਟਸ ਲਈ ਆ ਅਤੇ ਇੰਸਟੀਟਿਊਸ਼ਨ ਲਈ ਆ, ਉਹਦੇ ਲਈ ਆਪਾਂ ਨੇ ਕਾਮਨ ਵਰਡ ਲਿਖਤਾ ਡੂਅਲ ਬੈਨੀਫਿਟਸ। ਦੈਟਸ ਦੀ ਐਂਡ ਆਫ ਦੀ ਪੈਰਾਫਰੇਜ਼ਿੰਗ। ਇਸ ਤੋਂ ਅੱਗੇ ਆਉਂਦਾ ਤੁਹਾਡਾ ਓਪੀਨੀਅਨ, ਜੋ ਇਹਨਾਂ ਨੇ ਟੌਪਿਕ ਸਵਾਲ ਪੁੱਛਿਆ ਹੋਇਆ ਸੀ ਆਪਾਂ ਨੂੰ। ਟਾਸਕ ਸੀ ਕਿ ਟੂ ਵਟ ਐਕਸਟੈਂਟ ਡੂ ਯੂ ਐਗਰੀ ਔਰ ਡਿਸਐਗਰੀ। ਉਹਦੇ ਲਈ ਕਲੀਅਰ ਓਪੀਨੀਅਨ ਅਪਣਾਇਆ ਕਿ ਆਈ ਕੰਪਲੀਟਲੀ ਐਗਰੀ ਵਿਦ ਦਿਸ ਸਟੇਟਮੈਂਟ। ਮੈਂ ਸਟੇਟਮੈਂਟ ਨਾਲ ਕੰਪਲੀਟਲੀ ਐਗਰੀ ਕਰਤਾ ਐਂਡ ਦੈਨ ਗਿਵ ਅ ਰੀਜ਼ਨ ਔਰ 1 or 2। ਇਹਦੇ ਵਿੱਚ 2 ਰੀਜ਼ਨ ਆਉਣਗੇ ਕਿ ਸਟੂਡੈਂਟਸ ਲਈ ਕਿਵੇਂ ਬੈਨੀਫੀਸ਼ੀਅਲ ਹੁੰਦਾ, ਕਿਉਂਕਿ ਉਹਨਾਂ ਨੂੰ ਨੌਲੇਜ ਗੇਨ ਕਰਨ 'ਚ ਹੈਲਪ ਕਰਦਾ। ਕੰਪਨੀਜ਼ ਨੂੰ ਕਿਵੇਂ ਹੈਲਪ ਕਰਦਾ, ਕਿਉਂਕਿ ਉਹਨਾਂ ਦੇ ਲਈ ਉਹ ਬਹੁਤ ਜ਼ਿਆਦਾ ਪੈਸਾ ਸੇਵ ਕਰ ਸਕਦਾ। ਇਹ ਦੋਨੇ ਪੁਆਇੰਟਸ ਆਪਾਂ ਨੇ ਬੋਡੀ ਪੈਰਾਗ੍ਰਾਫ 1 ਤੇ 2 ਦੇ ਵਿੱਚ ਐਕਸਪਲੇਨ ਕਰਨੇ ਹੋਣਗੇ ਸੀਕੁਐਂਸ਼ੀਅਲੀ। ਜੇ ਬੋਡੀ ਪੈਰਾਗ੍ਰਾਫ 1 ਦੀ ਗੱਲ ਕਰੀਏ, ਜੇ ਥੀਸਿਸ ਸਟੇਟਮੈਂਟ ਜੋ ਸੀ, ਜੋ ਆਪਣਾ ਓਪੀਨੀਅਨ ਸੀਗਾ ਕਿ ਆਈ ਕੰਪਲੀਟਲੀ ਐਗਰੀ ਵਿਦ ਦਿਸ ਟੌਪਿਕ ਬਿਕਾਜ਼ ਸਟੂਡੈਂਟਸ ਕੈਨ ਗੇਨ ਨੌਲੇਜ ਬਾਈ ਵਰਕਿੰਗ ਇਨ ਦੀ ਕੰਪਨੀਜ਼, ਉਹਦੇ ਬਾਰੇ ਆਪਾਂ ਨੇ ਬੋਡੀ ਪੈਰਾਗ੍ਰਾਫ 1 'ਚ ਐਕਸਪਲੇਨ ਕਰਨਾ ਹੋਊਗਾ ਕਿ ਕਿੱਦਾਂ ਨੌਲੇਜ ਗੇਨ ਕਰਨਗੇ ਉਹ। ਬੋਡੀ ਪੈਰਾਗ੍ਰਾਫ 1 ਦੀ ਸਟਾਰਟਿੰਗ ਹੋ ਜੂਗੀ with a general sentence on to begin with there is a specific reason that why this kind of work is beneficial for students। ਕੁਛ ਵੀ ਲਿਖ ਕੇ ਤੁਸੀਂ ਆਪਣੀ ਜਨਰਲ ਸਟੇਟਮੈਂਟ ਦੇਣੀ ਹੈ, ਉਹਦੇ ਵਿੱਚ ਸਿਰਫ ਇਹ ਮੈਂਸ਼ਨ ਕਰਨਾ ਕਿ ਇਹ ਪੈਰਾਗ੍ਰਾਫ ਸਟੂਡੈਂਟਸ ਦੇ ਰਿਲੇਟਡ ਜਿਹੜਾ ਵੀ ਬੈਨੀਫਿਟ ਆ ਉਹਦੇ ਰਿਲੇਟਡ ਹੋਊਗਾ। ਇਨ ਦੀ ਸੈਕਿੰਡ ਸੈਂਟੈਂਸ ਵੀ ਨੀਡ ਟੂ ਟੈਲ ਕਿ ਕਿੱਦਾਂ ਦਾ ਬੈਨੀਫਿਟ ਮਿਲ ਜਾਂਦਾ। ਆਲਰੇਡੀ ਆਪਾਂ ਇੱਕ ਤਾਂ ਥੀਸਿਸ ਸਟੇਟਮੈਂਟ ਮੈਂਸ਼ਨ ਕੀਤਾ ਹੀ ਸੀ ਗੇਨਿੰਗ ਨੌਲੇਜ, ਉਹਨੂੰ ਦੁਬਾਰੇ ਤੁਸੀਂ ਰੀਫਰੇਜ਼ ਕਰਕੇ ਲਿਖ ਦਿਓ। ਪਲੱਸ ਯੂ ਕੈਨ ਰਾਈਟ ਅਬਾਊਟ ਦੀ ਐਕਸਪੀਰੀਅੰਸ ਆਫ ਵਰਕ ਇਨਵਾਇਰਮੈਂਟ, ਕਿ ਜਿਹੜਾ ਕੰਮ ਦਾ ਇਨਵਾਇਰਮੈਂਟ ਹੁੰਦਾ ਗਾ ਉਹਦੇ ਬਾਰੇ ਉਹਨਾਂ ਨੂੰ ਐਕਸਪੀਰੀਅੰਸ ਮਿਲ ਜਾਂਦਾ, ਉਹਦੇ ਬਾਰੇ ਉਹ ਵੱਧ ਨੌਲੇਜ ਗੇਨ ਕਰ ਸਕਦੇ ਨੇਗੇ ਕਿ ਕਿਵੇਂ ਲੋਕ ਕੰਮ ਕਰਦੇ ਨੇ, ਕਿਵੇਂ ਉੱਥੇ ਬਿਹੇਵੀਅਰ ਹੁੰਦਾ ਲੋਕਾਂ ਦਾ, ਅਤੇ ਕਿਹੜੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ ਜਦੋਂ ਬੰਦਾ ਕੋਈ ਜੋਬ ਕਰਨ ਜਾਊਗਾ। ਰਾਈਟ, ਜਿਹੜਾ ਸੈਕਿੰਡ ਸੈਂਟੈਂਸ ਆ ਉਹਦੇ ਵਿੱਚ ਆਪਾਂ ਇਹਨਾਂ ਨੂੰ ਐਕਸਪਲੇਨ ਨਹੀਂ ਕਰਨਾ, ਵੀ ਜਸਟ ਨੀਡ ਟੂ ਮੈਂਸ਼ਨ ਦੀਜ਼ ਆਈਡੀਆਜ਼ ਕਿ ਬੈਨੀਫਿਟ ਕੀ ਮਿਲੂਗਾ ਸਟੂਡੈਂਟਸ ਨੂੰ। ਪਹਿਲੀ ਗੱਲ ਉਹ ਨੌਲੇਜ ਗੇਨ ਕਰ ਲੈਣਗੇ, ਦੂਜੀ ਗੱਲ ਉਹਨਾਂ ਨੂੰ ਵਰਕ ਇਨਵਾਇਰਮੈਂਟ ਦਾ ਐਕਸਪੀਰੀਅੰਸ ਮਿਲ ਜਾਊਗਾ। ਆਫਟਰ ਫਿਨਿਸ਼ਿੰਗ ਦੀ ਸੈਕਿੰਡ ਸੈਂਟੈਂਸ, ਬੋਡੀ ਪੈਰਾਗ੍ਰਾਫ 1 ਦੀ 3rd ਲਾਈਨ ਆ ਜਾਊਗੀ ਕਿ ਕਿਵੇਂ ਨੌਲੇਜ ਗੇਨ ਕਿਵੇਂ ਹੋਊਗੀ। ਡੈਫੀਨੇਟਲੀ ਜਦੋਂ ਸਕੂਲ 'ਚ ਇੱਕ ਸਟੂਡੈਂਟ ਪੜ੍ਹਦਾ ਹੈਗਾ ਤਾਂ ਉਹ ਬਿਲਕੁਲ ਵੀ ਪ੍ਰੈਕਟੀਕਲ ਨੌਲੇਜ ਨਹੀਂ ਗੇਨ ਕਰ ਸਕਦਾ। ਉਹਨਾਂ ਨੂੰ ਬੁੱਕਸ ਦੇ ਥਰੂ ਪੜ੍ਹਾਇਆ ਜਾਂਦਾ। ਹਾਂ, ਪ੍ਰੈਕਟੀਕਲ ਕਲਾਸਿਸ ਹੁੰਦੀਆਂ ਨੇ, ਲੈਬਸ ਹੁੰਦੀਆਂ ਨੇ, ਬਟ ਉਹ ਬਹੁਤ ਥੋੜ੍ਹੇ ਟਾਈਮ ਦੇ ਲਈ ਹੁੰਦੀਆਂ ਨੇ ਐਂਡ ਦੇ ਆਰ ਅਨੇਬਲ ਟੂ ਅੰਡਰਸਟੈਂਡ ਦੀ ਬੇਸਿਕਸ ਆਫ ਸਰਟਨ ਥਿਊਰੀਜ਼ ਕਿ ਥਿਊਰੀ ਕਿਵੇਂ ਵਰਕ ਕਰੂਗੀ। ਬਟ ਜਦੋਂ ਉਹ ਇੱਕ ਵਰਕ ਇਨਵਾਇਰਮੈਂਟ ਵਿੱਚ ਜਾਂ ਫਿਰ ਇੱਕ ਵਰਕ ਪਲੇਸ 'ਤੇ ਕੰਪਨੀ ਜਾਂ ਇੰਸਟੀਟਿਊਸ਼ਨ ਵਿੱਚ ਜਾ ਕੇ ਕੰਮ ਕਰਨ ਦੀ ਟਰਾਈ ਕਰਨਗੇ ਤਾਂ ਜਿਹੜੀ ਵੀ ਨੌਲੇਜ ਉਹਨਾਂ ਨੇ ਸਕੂਲ ਟਾਈਮ 'ਤੇ ਸਿੱਖੀ ਆ ਦੇ ਵਿਲ ਬੀ ਏਬਲ ਟੂ ਯੂਜ਼ ਦੈਟ, ਅਤੇ ਉਹ ਆਪਣੀਆਂ ਪ੍ਰੈਕਟੀਕਲ ਸਕਿੱਲਸ ਨੂੰ ਹੋਰ ਇਨਹੈਂਸ ਕਰ ਸਕਦੇ ਨੇ with the help of working in the companies। ਇਸ ਤੋਂ ਅੱਗੇ ਜਿਹੜਾ ਸੀਗਾ ਐਕਸਪੀਰੀਅੰਸ ਆਫ ਦੀ ਵਰਕ ਇਨਵਾਇਰਮੈਂਟ ਦਾ ਇੱਥੇ ਲਿਖਿਆ they can learn skills, sorry there is a word s ਇਹਦੇ ਵਿੱਚੋਂ ਮਿਸਿੰਗ ਆ, but still you can note that ਕਿ they can learn skills such as team work etc। ਟੀਮ ਵਰਕ ਤੋਂ ਬਿਨਾਂ ਹੋਰ ਕਿਹੜੀ ਸਕਿੱਲ ਆ ਸਕਦੀ ਆ? ਕੋਆਪਰੇਸ਼ਨ, ਜਿਹੜੀ ਕਿ ਵਰਕ ਇਨਵਾਇਰਮੈਂਟ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਿ ਆਪਾਂ ਇੱਕ ਦੂਜੇ ਨਾਲ ਮਿਲ ਵਰਤ ਕੇ ਹੀ ਕੰਮ ਕਰਨਾ ਹੁੰਦਾ, ਇੱਕ ਟੀਮ ਨਾਲ ਜੁੜ ਕੇ ਇੱਕ ਦੂਜੇ ਦਾ ਸਾਥ ਦੇ ਕੇ ਕੰਮ ਕਰਨਾ। ਇੱਦਾਂ ਦੀਆਂ ਸਕਿੱਲਸ ਉਹ ਸਕੂਲ ਟਾਈਮ 'ਤੇ ਸਿੱਖ ਜਾਣਗੇ, ਤਾਂ ਕਰਕੇ ਇਹਦਾ ਅੱਗੇ ਫਿਊਚਰ ਬੈਨੀਫਿਟ ਕੀ ਹੋਊਗਾ? ਦੈਟ ਵਿਲ ਬੀ ਦੀ 4th ਸੈਂਟੈਂਸ ਕਿ ਇਵੈਂਚੁਅਲੀ ਜਿਹੜੀਆਂ ਵੀ ਚੀਜ਼ਾਂ ਉਹਨਾਂ ਨੇ ਆ ਫ੍ਰੀ ਕੰਮ ਕਰਨ ਵੇਲੇ ਸਿੱਖੀਆਂ
ਚਾਹੇ ਆਪਣੀ ਪ੍ਰੈਕਟੀਕਲ ਸਕਿੱਲਸ ਨੂੰ ਵਧਾਇਆ, ਭਾਵੇਂ ਟੀਮ ਵਰਕ, ਕੋਆਪਰੇਸ਼ਨ ਵਰਗੀਆਂ ਸਕਿੱਲਸ ਸਿੱਖੀਆਂ, ਉਹ ਉਹਨਾਂ ਨੂੰ ਹੈਲਪ ਕਰਨਗੀਆਂ ਕਿ ਉਹ ਫਿਊਚਰ ਵਿੱਚ ਜੋਬ ਲੈ ਸਕਣ ਬਿਨਾਂ ਕਿਸੇ ਡਿਫੀਕਲਟੀ ਤੋਂ। ਕੋਈ ਵੀ ਉਹਨਾਂ ਨੂੰ ਕਮੀ ਪੇਸ਼ੀ ਨਹੀਂ ਰਹੂਗੀ, ਉਹ ਈਜ਼ੀਲੀ ਜੋਬ ਗੇਨ ਕਰ ਸਕਣਗੇ ਫਿਊਚਰ ਦੇ ਵਿੱਚ, ਕਿਉਂਕਿ ਉਹਨਾਂ ਕੋਲ ਸਕਿੱਲਸ ਵੀ ਹੋਣਗੀਆਂ ਅਤੇ ਪ੍ਰੈਕਟੀਕਲ ਨੌਲੇਜ ਵੀ ਹੋਊਗੀ। ਦਿਸ ਇਜ਼ ਦੀ ਹੋਲ ਬੋਡੀ ਪੈਰਾਗ੍ਰਾਫ 1। ਤੁਸੀਂ ਇਹਨੂੰ ਐਕਸਪਲੇਨ ਕਰਨਾ ਹੋਊਗਾ। ਪਹਿਲੀ ਲਾਈਨ, ਸਟੂਡੈਂਟਸ ਦੇ ਲਈ ਕੀ ਬੈਨੀਫਿਟ, ਬੈਨੀਫੀਸ਼ੀਅਲ ਬੱਚਿਆਂ ਦੇ ਲਈ ਆ, ਉਹਨਾਂ ਦਾ ਸਿਰਫ ਆਪਾਂ ਮੈਂਸ਼ਨ ਕਰਨਾ ਕਿ ਹਾਂ ਬੱਚਿਆਂ ਲਈ ਬੈਨੀਫੀਸ਼ੀਅਲ ਆ। ਦੂਜੇ ਸੈਂਟੈਂਸ ਵਿੱਚ ਆਪਾਂ ਨੇ 2 ਬੈਨੀਫਿਟ, ਜੇ ਤੁਸੀਂ ਇੱਕ ਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਸਕਦੇ ਹੋ ਤਾਂ ਜਸਟ ਰਾਈਟ 1, 2 ਲਿਖਣ ਦੀ ਲੋੜ ਨਹੀਂ ਹੋਊਗੀ ਉੱਥੇ। ਬਟ ਇਫ ਯੂ ਆਰ ਅਨੇਬਲ ਟੂ ਐਲੈਬੋਰੇਟ ਮਚ ਤਾਂ ਤੁਸੀਂ 2 ਆਈਡੀਆਜ਼ ਲਿਖ ਦਿਓ ਸਟਾਰਟਿੰਗ ਦੀ, ਕਿ ਨੌਲੇਜ ਗੇਨ ਕਰ ਸਕਦੇ ਨੇ ਅਤੇ ਵਰਕ ਇਨਵਾਇਰਮੈਂਟ ਦੇ ਵਿੱਚ ਐਕਸਪੀਰੀਅੰਸ ਮਿਲ ਜੂਗਾ। ਥਰਡ ਸੈਂਟੈਂਸ ਵਿੱਚ ਇਹਨਾਂ ਦੋਨਾਂ ਪੁਆਇੰਟਸ ਨੂੰ ਤੁਸੀਂ ਐਕਸਪਲੇਨ ਕਰਨਾ ਕਿ ਇਹ ਚੀਜ਼ ਕਿਵੇਂ ਪੋਸੀਬਲ ਹੋਗੀ, ਹਾਊ ਦਿਸ ਵਿਲ ਹੈਪਨ। ਅਤੇ ਲਾਸਟ ਵਿੱਚ ਇਹਨਾਂ ਦਾ ਕਲੈਕਟਿਵ ਬੈਨੀਫਿਟ, ਕੋਈ ਵੀ ਫਿਊਚਰ ਦੇ ਵਿੱਚ ਬੈਨੀਫਿਟ ਹੋਵੇ ਉਹਦੇ ਬਾਰੇ ਤੁਸੀਂ ਲਿਖ ਕੇ ਆਪਣਾ ਪੈਰਾਗ੍ਰਾਫ ਨੂੰ ਕਨਕਲੂਡ ਕਰ ਸਕਦੇ ਹੋ। That's the end for body paragraph 1. Now let's move to the body paragraph 2. ਬੋਡੀ ਪੈਰਾਗ੍ਰਾਫ 2 ਦੇ ਵਿੱਚ ਵੀ ਸੇਮ ਤਰੀਕੇ ਨਾਲ ਹੀ ਸ਼ੁਰੂ ਕਰਨਾ ਗਾ ਕਿ ਆਪਾਂ ਨੇ ਜਦੋਂ ਪਹਿਲੀ ਸੈਂਟੈਂਸ ਸ਼ੁਰੂ ਹੋਊਗਾ, ਜਿਵੇਂ ਕਿ ਮੂਵਿੰਗ ਫਰਦਰ, it also provides some perks to the companies which provide job to the students for free, ਕਿ ਇਹ ਉਹਨਾਂ ਬੱਚਿਆਂ ਨੂੰ ਜਦੋਂ ਜੋਬ ਪ੍ਰੋਵਾਈਡ ਕਰਦੇ ਨੇ ਤਾਂ ਉਹਦਾ ਬੈਨੀਫਿਟ ਕੰਪਨੀਜ਼ ਨੂੰ ਵੀ ਹੁੰਦਾ ਗਾ। ਕਿਹੜਾ ਬੈਨੀਫਿਟ ਹੁੰਦਾ ਉਹ ਆਪਣੇ ਅਗਲੇ ਸੈਂਟੈਂਸ ਵਿੱਚ ਆਨਸਰ ਆਊਗਾ। ਸੋ ਵਟ ਕਾਈਂਡ ਆਫ ਬੈਨੀਫਿਟ ਡਜ਼ ਇਟ ਪ੍ਰੋਵਾਈਡ ਟੂ ਦੀ ਕੰਪਨੀਜ਼। ਪਹਿਲੀ ਗੱਲ ਤਾਂ ਉਹ ਪੈਸਾ ਸੇਵ ਕਰ ਸਕਦੇ ਆ, ਆਪਾਂ ਨੇ ਸਿਰਫ ਇੱਥੇ ਮੈਂਸ਼ਨ ਕਰਨਾ, ਐਕਸਪਲੇਨ ਨਹੀਂ ਕਰਨਾ। ਤਾਂ ਤੁਸੀਂ ਮੈਂਸ਼ਨ ਕਰ ਦਿਓ ਕਿ ਕੰਪਨੀਜ਼ ਪੈਸਾ ਸੇਵ ਕਰ ਲੈਣਗੀਆਂ, ਜੋ ਕਿ ਆਪਾਂ ਥੀਸਿਸ ਸਟੇਟਮੈਂਟ ਦੇ ਵਿੱਚ ਵੀ ਆਲਰੇਡੀ ਮੈਂਸ਼ਨ ਕੀਤਾ ਸੀ। ਉਹਦੇ ਨਾਲ ਨਾਲ ਤੁਸੀਂ ਇੱਕ ਨਵਾਂ ਆਈਡੀਆ ਐਡ ਕਰ ਸਕਦੇ ਹੋ। ਜੇ ਕੋਈ ਤੁਹਾਡੇ ਮਾਈਂਡ ਵਿੱਚ ਆਉਂਦਾ ਤੁਸੀਂ ਉਹ ਆਈਡੀਆ ਐਡ ਕਰ ਲਓ, ਬਟ ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ ਕਿ ਹਾਂ ਜਿਹੜੀਆਂ ਕੰਪਨੀਜ਼ ਨੇ ਉਹਨਾਂ ਨੂੰ ਫਿਊਚਰ ਵਿੱਚ ਵਧੀਆ ਇੰਪਲੋਇਜ਼ ਮਿਲ ਜਾਣਗੇ ਜੇ ਉਹ ਕੰਪਨੀ ਦੇ ਵਿੱਚ ਬੱਚਿਆਂ ਨੂੰ ਕੰਮ ਕਰਨਾ ਅਲਾਓ ਕਰਨਗੇ। ਕਿਵੇਂ ਵਧੀਆ ਇੰਪਲੋਇਜ਼ ਮਿਲਣਗੇ ਉਹ ਆਪਾਂ ਇਸ ਤੋਂ ਅਗਲੇ ਸੈਂਟੈਂਸਿਸ ਦੇ ਵਿੱਚ ਐਕਸਪਲੇਨ ਕਰਨਾ। ਤਾਂ ਫॉर ਐਲੈਬੋਰੇਟਿੰਗ ਕਿ ਕਿਵੇਂ ਪੈਸਾ ਸੇਵ ਕਰਦੇ ਆ, ਇੱਕ ਨੈਚੁਰਲ ਜੀ ਗੱਲ ਆ ਕਿ ਜਦੋਂ ਕੋਈ ਵੀ ਕੰਪਨੀ ਕਿਸੇ ਕੰਪਨੀ ਦੇ ਵਿੱਚ ਲੋਕ ਜੌਬ ਕਰਦੇ ਆ ਜਿਹੜੇ ਕਿ ਆਫਟਰ ਦੇਅਰ ਗ੍ਰੈਜੂਏਸ਼ਨ ਜਾਂ ਆਫਟਰ ਦੇਅਰ ਕੰਪਲੀਸ਼ਨ ਆਫ ਦੇਅਰ ਐਜੂਕੇਸ਼ਨ ਜੌਬ ਕਰਨ ਲੱਗਦੇ ਨੇ, ਤਾਂ ਕੋਈ ਵੀ ਫ੍ਰੀ ਕੰਮ ਨਹੀਂ ਕਰਨ ਲੱਗਦਾ। ਹਰੇਕ ਪਰਸਨ ਇੱਕ ਪਰਟੀਕੂਲਰ ਸੈਲਰੀ, ਫਿਕਸ ਸੈਲਰੀ ਡਿਮਾਂਡ ਕਰਦਾ ਅਤੇ ਕੰਪਨੀਜ਼ ਨੂੰ ਉਹ ਪੇ ਕਰਨੀਆਂ ਪੈਂਦੀਆਂ ਨੇ ਉਹਦੇ ਵਰਕਰਸ ਦੇ ਲਈ, ਤਾਂ ਹੀ ਉਹਨਾਂ ਦਾ ਕੰਮ ਹੋ ਪਾਉਂਦਾ। ਬਟ ਜੇ ਉਹਨਾਂ ਨੂੰ ਸਕੂਲ ਟਾਈਮ ਦੇ ਵਿੱਚ ਫ੍ਰੀ ਆਫ ਕਾਸਟ ਬੱਚੇ ਮਿਲ ਜਾਣ ਕਿ ਹਾਂ ਵੀ ਤੁਸੀਂ ਇੱਥੇ ਆ ਕੇ ਕੰਮ ਕਰੋਗੇ ਐਂਡ ਤੁਹਾਨੂੰ ਸੈਲਰੀ ਵੀ ਨਹੀਂ ਮਿਲਣੀ, ਤਾਂ ਕੰਪਨੀ ਨੂੰ ਫ੍ਰੀ ਵਰਕਰ ਮਿਲਣਗੇ, ਉਹਨਾਂ ਦੀਆਂ ਸੈਲਰੀਜ਼ ਬਚ ਸਕਦੀਆਂ ਨੇ, ਅਤੇ ਜਦੋਂ ਸੈਲਰੀਜ਼ ਬਚੀਆਂ ਤਾਂ ਉਹਨਾਂ ਦਾ ਜੋ ਓਵਰਆਲ ਸੇਵਿੰਗਸ ਨੇਗੀਆਂ ਉਹ ਇਨਕਰੀਜ਼ ਹੁੰਦੀਆਂ ਰਹਿਣਗੀਆਂ। ਦਿਸ ਇਜ਼ ਅ ਪੁਆਇੰਟ ਜਿਹੜਾ ਕਿ ਸੇਵ ਮਨੀ ਨੂੰ ਐਕਸਪਲੇਨ ਕਰਨ ਲੱਗੇ ਤੁਸੀਂ ਸੈਂਟੈਂਸ ਬਣਾ ਸਕਦੇ। ਉਸ ਤੋਂ ਅਗਲਾ ਸੈਂਟੈਂਸ ਹੈ ਕਿ ਫਿਊਚਰ ਇੰਪਲੋਇਜ਼ ਨੂੰ ਕਿਵੇਂ ਵਧੀਆ ਹੋ ਸਕਦਾ, ਕਿੱਦਾਂ ਬੈਨੀਫਿਟ ਮਿਲ ਸਕਦਾ। ਇਹਦੇ ਲਈ ਸਿੰਪਲ ਇੱਕ ਤਰੀਕਾ ਹੈਗਾ ਕਿ ਕੰਪਨੀਜ਼ ਦੇ ਵਿੱਚ ਜਦੋਂ ਲੋਕ ਕੰਮ ਕਰਨ ਆਉਂਦੇ ਨੇ, ਹੁਣ ਜਦੋਂ ਵੀ ਕੋਈ ਕੰਪਨੀ ਕਿਸੇ ਨਵੇਂ ਇੰਪਲੋਈ ਨੂੰ ਰੱਖਦੀ ਹੈ, ਕਿਸੇ ਵੀ ਰਿਕਰੂਟ ਨੂੰ ਉਹ ਅਪੁਆਇੰਟ ਕਰਦੀ ਆ, ਤਾਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਵਰਕਰ ਕਿੱਦਾਂ ਦਾ ਕੰਮ ਕਰ ਸਕਦਾ, ਕਿਉਂਕਿ ਇੰਟਰਵਿਊ ਬੇਸਡ ਹੁੰਦੇ ਨੇ ਜਿਹੜੀਆਂ ਵੀ ਰਿਕਰੂਟਮੈਂਟਸ ਹੁੰਦੀਆਂ ਨੇ, ਤਾਂ ਉਹਨਾਂ ਨੂੰ ਫਸਟ ਟਾਈਮ ਦੇ ਵਿੱਚ ਨਹੀਂ ਪਤਾ ਲੱਗਦਾ। ਕਈ ਵਾਰੀ ਗਲਤੀ ਨਾਲ ਉਹ ਮਾੜੇ ਕੈਂਡੀਡੇਟ ਨੂੰ ਵੀ ਆਪਣੀ ਕੰਪਨੀ ਦੇ ਵਿੱਚ ਜੌਬ ਦੇ ਦਿੰਦੇ ਆ। ਬਟ ਜੇ ਉਹਨਾਂ ਕੋਲ ਪਹਿਲਾਂ ਹੀ ਸਟੂਡੈਂਟ ਕੰਮ ਕਰਦੇ ਹੋਣਗੇ, ਪਹਿਲਾਂ ਤੋਂ ਹੀ ਸਟੂਡੈਂਟਸ ਉਹਨਾਂ ਦੀ ਕੰਪਨੀ ਦੇ ਵਿੱਚ ਜੌਬ ਕਰਨਗੇ ਫॉर ਫ੍ਰੀ, ਤਾਂ ਉਹਦੇ ਟਾਈਮ ਦੇ ਦੌਰਾਨ ਕੰਪਨੀਜ਼ ਉਹਨਾਂ ਦੀਆਂ ਕੈਪੇਬਿਲਿਟੀਜ਼ ਨੂੰ ਓਬਜ਼ਰਵ ਕਰ ਸਕਦੀ ਹੈ ਕਿ ਜਿਹੜੇ ਵਰਕਰਸ ਨੇ ਉਹ ਕਿਸ ਵੇ ਦੇ ਵਿੱਚ ਕੰਮ ਕਰਨਾ, ਕਿਸ ਵੇ 'ਚ ਕੰਮ ਕਰਦੇ ਨੇ, ਜਾਂ ਉਹਨਾਂ ਦੇ ਕੀ ਸਕਿੱਲਸ ਨੇਗੀਆਂ, ਜਾਂ ਫਿਰ ਉਹਨਾਂ ਦੇ ਕੀ ਕੈਪੇਬਿਲਿਟੀਜ਼ ਨੇ, ਐਬਿਲਿਟੀਜ਼ ਨੇ। ਉਹਦੇ ਬੇਸ ਦੇ ਉੱਤੇ ਉਹ ਜਿਹੜੇ ਬੈਸਟ ਸਟੂਡੈਂਟਸ ਹੋਣਗੇ ਉਹਨਾਂ ਨੂੰ ਕੈਪਚਰ ਕਰਕੇ ਰੱਖ ਸਕਦੇ ਆ ਕਿ ਹਾਂ ਜਦੋਂ ਇਹਨਾਂ ਦੀ ਪੜ੍ਹਾਈ ਪੂਰੀ ਹੋ ਗਈ ਤਾਂ ਉਹਨਾਂ ਸਟੂਡੈਂਟਸ ਨੂੰ ਹੀ ਜੌਬ ਦੇਣ ਜਿਹੜੇ ਕੰਪਨੀ ਦੇ ਵਿੱਚ ਰਹਿ ਕੇ ਵਧੀਆ ਜੌਬ ਕਰਦੇ ਸੀ। ਦਿਸ ਇਜ਼ ਅ ਵੇ ਯੂ ਕੈਨ ਐਕਸਪਲੇਨ ਦੀ ਬੋਡੀ ਪੈਰਾਗ੍ਰਾਫ 2 ਕਿ ਕੰਪਨੀ ਨੂੰ ਕਿੱਦਾਂ ਦਾ ਬੈਨੀਫਿਟ ਹੋਊਗਾ। ਆਫਟਰ ਦਿਸ ਕਨਕਲੂਜਨ ਇਜ਼ ਕੁਆਇਟ ਸਿੰਪਲ। ਤੁਸੀਂ ਜੋ ਵੀ ਸਟੇਟਮੈਂਟ, ਥੀਸਿਸ ਸਟੇਟਮੈਂਟ ਲਿਖੀ ਸੀ ਕਿ ਆਈ ਕੰਪਲੀਟਲੀ ਐਗਰੀ ਵਿਦ ਦਿਸ ਥਿੰਗ, ਉਦੋਂ ਹੀ ਰੀਫਰੇਜ਼ ਕਰਕੇ ਤੁਸੀਂ ਆਪਣੇ ਕਨਕਲੂਜਨਸ ਲਿਖਣਾ ਗਾ, ਐਂਡ ਦੈਟਸ ਦੀ ਓਨਲੀ ਥਿੰਗ ਯੂਰ ਟਾਸਕ ਵਿਲ ਬੀ ਫਿਨਿਸ਼ਡ ਬਾਏ ਦੈਟ। ਰਾਈਟ, ਦੈਟਸ ਦੀ ਐਂਡ ਆਫ ਦੀ ਰਾਈਟਿੰਗ ਟਾਸਕ 'ਚੋਂ। ਤੁਸੀਂ ਜੇ ਕੋਈ ਵੀ ਡਾਊਟ ਤੁਹਾਡੇ ਕੋਲ ਰਹਿ ਗਿਆ ਹੋਵੇ, ਯੂ ਕੈਨ ਟੈਕਸਟ ਮੀ ਔਰ ਕਾਲ ਮੀ ਐਟ ਦੀ ਕੰਟੈਕਟ ਨੰਬਰ 7508162175, ਜਾਂ ਤੁਸੀਂ ਆਪਣੇ ਕੋਈ ਵੀ ਡਾਊਟਸ ਨੇ ਲਿਖ ਕੇ ਮੇਲ ਕਰ ਸਕਦੇ ਹੋ। ਦੈਟ ਡਿਪੈਂਡਸ ਔਨ ਯੂ। ਥੈਂਕ ਯੂ।